ਸਫ਼ਰ ਇੰਨਾ ਲੰਬਾ ਵਾ ਕਿ ਘੱਟੋ ਘੱਟ 9 ਤੋਂ 10 ਘੰਟੇ ਬਾਈਕ ਚਲਾਉਣੀ ਆ। ਆਰਮੀ ਵਾਲੇ ਖੜ੍ਹੇ ਹੁੰਦੇ ਆ ਅਤੇ ਉਹ ਕਹਿੰਦੇ ਕਿ ਰਾਸਤੇ ਹੀ ਬੰਦ ਆ ਮਨਾਲੀ ਦਾ, ਸੋ ਉੱਥੇ ਸਾਡਾ ਦਿਲ ਟੁੱਟ ਗਿਆ। ਸਨੋਅ ਪੈ ਰਹੀ ਆ ਪੂਰੀ ਫੁੱਲ, ਹਾਂ ਦੇਖੋ ਔਰ ਦੇਖੋ ਕਿੱਥੋਂ ਉੱਪਰੋਂ ਦੀ ਡਿੱਗ ਗਿਆ ਥੱਲੇ, ਰਸਤਾ ਹੀ ਬਲੋਕ ਹੋ ਗਿਆ, ਥੋੜ੍ਹਾ ਜਿਹਾ ਰਸਤਾ ਛੱਡਿਆ ਲੰਘਣ ਵਾਸਤੇ। ਅੱਜ ਸਾਡੇ ਨਾਲ ਪਤਾ ਨਹੀਂ ਕੀ ਹੋ ਰਿਹਾ ਵਾ, ਕਿਹਦਾ ਮੂੰਹ ਦੇਖ ਕੇ ਤੁਰੇ ਹਾਂ ਸਵੇਰੇ ਸਵੇਰੇ, ਦੋ ਵਾਰੀ ਗਏ ਦੋਵੇਂ ਰਸਤੇ ਬੰਦ। ਬਾਕੀ ਇੱਥੋਂ ਦਾ ਵਿਊ ਦੇਖ ਸਕਦੇ ਹੋ, ਪੂਰਾ ਜੰਨਤ ਵਾਲਾ ਖਤਮ ਸੀਨ ਆ ਇੱਥੇ ਤੇ ਖਤਮ। ਕਿਤੇ ਸਾਨੂੰ ਨਾ ਸਵੇਰ ਤੋਂ ਅੱਜ ਤਕਰੀਬਨ 250 ਤੋਂ 300 ਕਿਲੋਮੀਟਰ ਨਾ ਐਕਸਟਰਾ ਮੋਟਰ ਚਲਾਉਣਾ ਪਿਆ। ਕਿਤੇ ਡੋਂਟ ਥਿੰਕ ਨੈਗੇਟਿਵ, ਥਿੰਕ ਅ ਪੋਜ਼ਿਟਿਵ, ਬੀ ਪੋਜ਼ਿਟਿਵ ਇਨ ਅ ਲਾਈਫ, ਲਾਈਫ ਇਜ਼ ਜਰਨੀ ਸਕਸੈਸ। ਵਿਲ ਯੂ ਥਿੰਕ ਅ ਨੈਗੇਟਿਵ ਦੈਨ ਗੋਇੰਗ ਸਮ ਬੈਡ ਹੈਪਨਿੰਗ, ਆਲਵੇਸ ਥਿੰਕ ਅ ਪੋਜ਼ਿਟਿਵ, ਇਟ ਇਜ਼ ਗੁੱਡ ਟੂ ਸਕਸੈਸ, ਗੁੱਡ ਟੂ ਲਾਈਫ। ਵਾਓ, ਵੀ ਕੋਈ ਗਲੀ ਜਾਂਦੀ ਜਿਵੇਂ ਕਹਿ ਲਓ ਵੀ ਐ ਲੱਗਦਾ ਵੀ ਕਿਸੇ ਗਲੀ 'ਚ ਨਾ ਪਾਣੀ ਆਇਆ ਹੁੰਦਾ, ਇੱਦਾਂ ਮਾਰਕੀਟ ਲੱਗਦੀ ਆ, ਸਮਝ ਲਓ ਕਿਸੇ ਬਾੜ ਆਈ ਹੁੰਦੀ ਆ। ਸੋ ਰਾਤੀ ਜਿਵੇਂ ਕਿ ਤੁਹਾਨੂੰ ਦੱਸਿਆ ਵੀ 6 ਵਜੇ ਨਿਕਲਣਾ ਆਪਾਂ ਤਿਆਰੀ ਆ, ਬੈਗ ਬੂਗ ਆਪਣੇ ਫਿਰ ਟਾਇਰ ਨੇ, ਨਿਕਲਣ ਲੱਗੇ ਹਾਂ ਹੋਟਲ ਤੋਂ। ਸੋ ਚਲੀਏ, ਚਲੋ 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 ਨਿਕਲਦੇ ਹਾਂ। ਬਾਕੀ ਰਸਤੇ 'ਚ ਖਾਵਾਂ ਪੀਵਾਂਗੇ, ਹਜੇ ਕੁਛ ਨਹੀਂ ਖਾਧਾ ਪੀਤਾ, 6:30 ਦਾ ਟਾਈਮ ਹੋ ਚੁੱਕਾ ਵਾ। ਬਾਕੀ ਹੁਣ ਨਿਕਲਦੇ ਹਾਂ, ਬੈਗ ਬੂਗ ਪੂਰੇ ਟਾਇਰ ਨੇ, ਅੱਜ ਨਾ ਸਫ਼ਰ ਬਹੁਤ ਲੰਬਾ ਵਾ, ਅੱਜ ਦਾ ਸਫ਼ਰ ਇੰਨਾ ਲੰਬਾ ਵਾ ਕਿ ਘੱਟੋ ਘੱਟ 9 ਤੋਂ 10 ਘੰਟੇ ਬਾਈਕ ਚਲਾਉਣੀ ਆ। ਅਤੇ ਇੱਕ ਤਾਂ ਮੌਸਮ ਕਰਕੇ ਨਾ ਸਾਡਾ ਸਕਿਨ ਦਾ ਬਹੁਤ ਬੁਰਾ ਹਾਲ ਹੋਇਆ ਚੁੱਕਾ, ਦੇਖੋ ਹੱਥ ਦੇਖੋ, ਬਹੁਤ ਵਾਰ ਧੋ ਲਿਆ ਪਰ ਫਿਰ ਵੀ ਇੱਦਾਂ ਲੱਗਦਾ ਜਿਵੇਂ ਨਾ ਖੁਸ਼ਕ ਨਹੀਂ ਹੋਇਆ ਹੁੰਦਾ ਠੰਡ ਕਰਕੇ। ਸੋ ਹੁਣ ਚੱਲਦੇ ਹਾਂ ਆਪਾਂ, ਬੈਗ ਬੁੱਕ ਸਾਰੇ ਪੈਕ ਆ, ਜੈਕਟ ਜੁਕਟਾਂ ਪਾ ਲਈਆਂ ਵਾ, ਰਸਤੇ ਤੁਹਾਨੂੰ ਮਿਲਦੇ ਹਾਂ ਅਤੇ ਬ੍ਰੇਕਫਾਸਟ ਕਰਦੇ ਹਾਂ। ਮਨਾਲੀ ਕੇ ਲਈ ਕੋਈ ਹੋਰ ਰਸਤਾ ਨਹੀਂ ਹੈ? ਕਾਰਗਿਲ ਸੇ ਮਨਾਲੀ, ਅਭੀ ਕਮ ਸੇ ਕਮ 50 ਕਿਲੋਮੀਟਰ ਆ ਗਿਆ ਨਾ, ਵਹਾਂ ਨਹੀਂ ਵੀ ਬਤਾਨਾ ਚਾਹੀਏ ਨਾ, ਕੋਈ ਵੀ ਨਹੀਂ ਹੈ ਵਹਾਂ ਪੇ ਬਤਾਤੇ ਨਹੀਂ, ਕੋਈ ਐਸੇ ਤਰੀਕਾ ਸੇ ਆਪਨੇ ਰੋਕਾ ਯਹਾਂ ਪੇ ਵਹਾਂ ਰੁਕਣਾ ਨਹੀਂ। ਲੋ ਜੀ, ਵਾਪਸੀ ਲੈ ਰਿਹਾ ਯੂ ਟਰਨ ਆਪਾਂ ਹੁਣ, ਵਾਪਸੀ ਜਾ ਰਹੇ ਹੁਣ, ਕਹਿ ਰਹੇ ਜੀ ਕਾਰਗਿਲ ਤੋਂ 1000 ਕਿਲੋਮੀਟਰ ਆ, ਲੋ ਜੀ ਹੁਣ ਕਹਿ ਰਿਹਾ ਕਾਰਗਿਲ ਤੋਂ ਮਨਾਲੀ, ਕਾਰਗਿਲ ਤੋਂ ਮਨਾਲੀ ਰੋਡ ਜਾਂਦਾ ਵਾ ਪਰ ਉਹ ਲਗਭਗ 1000 ਕਿਲੋਮੀਟਰ ਆ। ਘਾਟੇ ਪੈ ਗਏ, ਘਾਟੇ ਪੈ ਗਏ, ਕੰਮ ਬਹੁਤ ਖਰਾਬ ਹੋ ਗਿਆ। ਅਸੀਂ ਤੁਰੇ ਸੀਗੇ 6 ਵਜੇ ਤੁਰੇ ਸੀ, ਚੱਲ ਜਲਦੀ ਪਹੁੰਚਾਂਗੇ ਮਨਾਲੀ। ਬੜਾ ਵੱਡਾ ਨੁਕਸਾਨ ਹੋ ਗਿਆ, ਬੜਾ ਵੱਡਾ। 60 ਕਿਲੋਮੀਟਰ ਅੱਗੇ ਚਲੇ ਗਏ ਸੀਗੇ ਅਤੇ ਉੱਥੇ ਇੱਕ ਨਾ ਆਉਂਦਾ, ਮਤਲਬ ਜਿਹੜਾ ਖੜ੍ਹੇ ਹੁੰਦੇ ਆ ਨਾ ਪੁਲਿਸ ਵਾਲੇ, ਆਰਮੀ ਵਾਲੇ ਖੜ੍ਹੇ ਹੁੰਦੇ ਆ, ਅਤੇ ਉਹ ਕਹਿੰਦੇ ਕਿ ਰਸਤਾ ਹੀ ਬੰਦ ਆ ਮਨਾਲੀ ਦਾ। ਸੋ ਉੱਥੇ ਸਾਡਾ ਦਿਲ ਟੁੱਟ ਗਿਆ, ਹੁਣ ਵਾਪਸੀ ਜਾ ਰਹੇ ਹਾਂ ਫਿਰ
ਦੂਸਰੇ ਰਸਤੇ ਤੇ ਨਹੀਂ ਦੇਖਦੇ ਹੋ, ਥੋੜਾ ਹੋਰ ਜਿਆਦਾ ਪੈਣਾ, ਕਿਲੋਮੀਟਰ ਵੱਧ ਵਾ, ਦੇਖੋ ਕਦੋਂ ਪਹੁੰਚਦੇ ਆ। ਹੁਣ ਜਿਹੜਾ ਵੀ ਮਤਲਬ ਆ ਰਿਹਾ ਲੇਹ ਤੋਂ ਮਨਾਲੀ ਆ ਰਿਹਾ ਵਾ, ਕਹਿੰਦੇ 3-4 ਦਿਨ ਰਸਤੇ ਬੰਦ ਵਾ, ਬਾਈਕ ਅਲਾਊਡ ਨਹੀਂ ਹੈਗੀ, ਓਨਲੀ ਹੈਵੀ ਵਹੀਕਲ ਵਾ, ਜਿੱਦਾਂ ਟਰੱਕ ਵਗੈਰਾ, ਬੱਸਾਂ, ਕਾਰਾਂ ਇਹੀ ਜਾ ਰਹੀ ਆ, ਬਾਈਕ ਨਹੀਂ ਅਲਾਊਡ ਹੈਗੀ ਕਿਉਂਕਿ ਰਸਤਾ ਬਹੁਤ ਖਰਾਬ ਆ ਅਤੇ ਟੁੱਟਾ ਹੋਇਆ ਸਾਰਾ, ਚਿੱਕੜ ਚੁੱਕੜ ਬਹੁਤ ਆ, ਬਾਈਕਾਂ ਨਹੀਂ ਜਾ ਸਕਦੀਆਂ। ਇਸ ਲਈ ਅਸੀਂ ਹੁਣ ਕੋਈ ਹੋਰ ਰਸਤੇ ਤਾਂ ਨਹੀਂ ਦੇਖਦੇ ਹਾਂ ਅਤੇ ਚੱਲਦੇ ਹਾਂ ਸਰ, ਮੂਡ ਖਰਾਬ ਹੋ ਗਿਆ। ਆਏ ਆ ਨਾ ਅਤੇ ਉੱਧਰ ਹੀ ਵਾਪਸੀ ਜਾਣਾ ਪੈਣਾ ਹੁਣ, ਜਾਂ ਕਾਰਗਿਲ ਵੱਲੋਂ ਆਏ ਸੀ ਅਸੀਂ, ਜਿਹੜਾ ਰਸਤਾ ਕਾਰਗਿਲ ਵੱਲੋਂ ਉੱਧਰ ਹੀ ਜਾਵਾਂਗੇ ਅਤੇ ਭੁੱਖ ਬਹੁਤ ਲੱਗੀ ਆ, ਮੂਡ ਖਰਾਬ ਹੈ, ਘਬਰਾਹਟ ਹੋ ਰਹੀ ਹੈ। ਇੱਧਰ ਤਾਂ ਬਾਬੇ ਨੇ ਨਜ਼ਾਰੇ ਲਿਆ ਤੇ, ਕਹਿੰਦੇ ਜੀ ਸਨੋ ਪੈ ਰਹੀ ਆ ਪੂਰੀ ਫੁੱਲ, ਹਾਂ ਦੇਖੋ। ਅਤੇ ਅਸੀਂ ਥੋੜ੍ਹਾ ਜਿਹਾ ਰੁਕੇ ਸੀਗੇ ਅਤੇ ਹੁਣੇ ਥੋੜ੍ਹੀ ਦੇਰ ਪਹਿਲਾਂ ਸਨੋ ਪੈ ਰਹੀ ਸੀ, ਹੁਣੇ ਧੁੱਪ ਨਿਕਲ ਆਈ ਆ ਸਾਹਮਣੇ, ਉਹ ਸਾਹਮਣੇ ਬਾਕੀ ਇੱਥੋਂ ਜਾ ਰਹੇ ਹਾਂ, ਮੈਂ ਲੰਗਰ ਖਾਣ ਲਈ ਰੁਕੇ ਸੀਗੇ ਅਤੇ ਲੰਗਰ ਛਕਣ ਲਈ ਰੁਕੇ ਸੀਗੇ, ਕਾਫੀ 2 ਦਿਨਾਂ ਦਾ ਰੈਸਟੋਰੈਂਟ ਤੋਂ ਖਾ ਹੀ ਰਹੇ ਸੀਗੇ ਅਤੇ ਅਸੀਂ ਅੱਜ ਇਹ ਪਹਿਲਾਂ ਖਾਣ ਲੱਗੇ ਸੀ, ਬਾਹਰੋਂ ਹੀ ਖਾਣ ਲੱਗੇ ਸੀਗੇ ਅਤੇ ਕਰਨ ਕਹਿੰਦਾ ਨਹੀਂ 25 ਕਿਲੋਮੀਟਰ ਗੁਰਦੁਆਰਾ ਸਾਹਿਬ ਹੈਗਾ ਵਾ, ਉੱਥੋਂ ਲੰਗਰ ਛਕ ਲਾਂਗੇ, ਤਾਂ ਫਿਰ ਇੱਥੇ ਆ ਕੇ, ਪਰ ਜਿਹੜਾ ਮੇਰੇ ਇੱਥੇ ਆਇਆ ਨਾ ਉੱਥੇ ਨਹੀਂ ਆਉਣਾ ਸੀ ਨਾ। ਸਹੀ ਗੱਲ ਆ, ਅਸੀਂ ਇੰਨੇ ਦਿਨਾਂ ਬਾਅਦ ਨਾ ਅੱਜ ਰੱਜ ਕੇ ਲੰਗਰ ਛਕਿਆ, ਰੋਟੀ ਖਾਧੀ ਆ, ਹਾਂ ਢਿੱਡ ਭਰ ਗਏ, ਜਿੱਦਾਂ ਕਿਤੇ ਕੋਈ ਚੀਜ਼ ਕੋਈ ਸਵਾਦ ਨਹੀਂ ਲੱਗਦੀ ਸੀ, ਢਿੱਡ ਵੀ ਨਹੀਂ ਭਰਿਆ ਜਾਂਦਾ ਸੀਗਾ, ਅੱਜ ਵਧੀਆ ਲੱਗਿਆ। ਹਾਂ ਚਾਹ ਵੀ ਨਾਲੇ ਪੀ ਲਈ ਸਾਹਮਣੇ, ਚਾਹ ਦਾ ਲੰਗਰ ਵੀ ਲੱਗਾ, ਰਸ ਵੀ, ਚਲੋ ਚਲੀਏ ਆਪਾਂ, ਚਲੋ ਚਲੋ। ਹਾਂਜੀ ਸੋ ਇੱਥੇ ਪਹੁੰਚੇ ਹਾਂ, ਗੱਲ ਇੱਦਾਂ ਵਾ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਅਸੀਂ 10 ਕਿਲੋਮੀਟਰ ਨੀਚੇ ਆਏ ਹਾਂ ਅਤੇ ਨਾ ਉੱਥੋਂ ਮਨਾਲੀ ਤੋਂ ਨਾ ਇੱਕ ਨਵਾਂ ਹਾਈਵੇ ਨਿਕਲਿਆ ਵਾ, ਮੈਂ ਤੁਹਾਨੂੰ ਦਿਖਾ ਦਿੰਦਾ ਵਾ, ਨਵਾਂ ਹਾਈਵੇ ਆ ਮਨਾਲੀ ਤੋਂ, ਮਨਾਲੀ ਨੂੰ ਜਾਣ ਲਈ ਨਵਾਂ ਹਾਈਵੇ ਆ, ਪੱਥਰ ਸਾਹਿਬ ਗੁਰਦੁਆਰੇ ਤੋਂ ਬਿਲਕੁਲ 10 ਕਿਲੋਮੀਟਰ ਨੀਚੇ ਆ ਕੇ ਇੱਕ ਰਸਤਾ ਨਵਾਂ ਨਿਕਲਿਆ ਵਾ ਅਤੇ ਰਸਤਾ ਕੁਝ ਇੱਦਾਂ ਦਾ ਵਾ, ਬਾਕੀ ਅੱਗੇ ਆ ਕੇ ਕਹਿੰਦਾ ਥੋੜ੍ਹਾ ਥੋੜ੍ਹਾ ਕੱਚਾ ਵੀ ਹੋ ਜੂਗਾ ਅਤੇ ਇੱਥੋਂ ਦੀ ਮਨਾਲੀ ਆਪਾਂ ਨੂੰ ਪਊਗਾ 396 ਕਿਲੋਮੀਟਰ, ਥੋੜ੍ਹਾ ਪਿੱਛੋਂ ਪਿਆ ਸੀਗਾ, 315 ਕਿਲੋਮੀਟਰ ਤੋਂ ਅਸੀਂ ਮੁੜ ਗਏ ਸੀਗੇ, ਸੋਰੀ 415 ਕਿਲੋਮੀਟਰ ਤੋਂ ਮੁੜ ਗਏ ਸੀਗੇ ਅਤੇ ਇੱਥੋਂ ਮਨਾਲੀ ਹੈਗਾ ਵਾ 396, ਦਰਚਾ 240, ਇੱਦਾਂ ਇੱਕ ਪਦਮ ਹੈਗਾ ਮਿਟਿਆ ਹੋਇਆ ਵਾ, ਇਸ ਰੂਟ ਥਾਣੀ ਆਪਾਂ ਨਿਕਲ ਜਾਵਾਂਗੇ ਅੱਗੇ ਨੂੰ, ਇਹ ਥੋੜ੍ਹਾ ਬੈਸਟ ਰੂਟ ਲੱਗੂਗਾ, ਨਵਾਂ ਹਾਈਵੇ ਨਿਕਲਿਆ ਹੈ ਅਤੇ ਨਹੀਂ ਤਾਂ ਅਸੀਂ ਉੱਥੋਂ ਕਾਰਗਿਲ ਤੋਂ ਘੁੰਮ ਕੇ ਜਾਣਾ ਪੈਣਾ ਸੀਗਾ, ਹੁਣ ਸੋ ਇੱਥੋਂ ਜਾ ਰਹੇ ਹਾਂ, ਇਹ ਮਨਾਲੀ ਇੱਥੋਂ ਦੀ 396 ਹੈਗਾ, ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੇ ਇੱਦਾਂ ਦਾ ਰੋਡ ਰਿਹਾ ਤਾਂ ਰਾਤ ਤੱਕ ਪਹੁੰਚ ਜਾਵਾਂਗੇ 8-9 ਵਜੇ, ਬਾਕੀ ਦੇਖੋ ਜੇ ਰੋਡ ਥੋੜ੍ਹਾ ਕੱਚਾ ਹੋ ਗਿਆ ਤਾਂ ਫਿਰ ਰਸਤੇ 'ਚ ਹੀ ਸਟੇਅ ਕਰਨਾ ਪੈਣਾ ਵਾ, ਬਾਕੀ ਸੋ ਹੁਣ ਚੱਲਦੇ ਹਾਂ ਇੱਥੋਂ ਦੀ ਆਹ ਰੋਡ ਥਾਣੀ। ਇੱਧਰ ਚੈੱਕ ਕਰੋ ਜੀ ਪਹਾੜ, ਦੇਖੋ ਕਿੱਥੋਂ ਉੱਪਰੋਂ ਦੀ ਡਿੱਗ ਗਿਆ ਥੱਲੇ, ਰਸਤਾ ਹੀ ਬਲੋਕ ਹੋ ਗਿਆ, ਥੋੜ੍ਹਾ ਜਿਹਾ ਰਸਤਾ ਛੱਡਿਆ ਲੰਘਣ ਵਾਸਤੇ, ਗੱਡੀ ਸ਼ਾਇਦ ਹੀ ਲੰਘੇ, ਪਤਾ ਨਹੀਂ ਗੱਡੀ ਲੰਘੇ ਕਿ ਨਾ, ਪਰ ਆਹ ਪੂਰਾ ਟੁਕੜਾ ਡਿੱਗ ਗਿਆ ਥੱਲੇ, ਚਟਾਨ ਦਾ ਪੂਰਾ ਟੁਕੜਾ, ਪਾਣੀ ਇੱਧਰੋਂ ਪੂਰਾ ਫੁੱਲ ਵਾ ਨਾ, ਤੇਜ਼ੀ 'ਚ ਜਾ ਰਿਹਾ, ਚਲੋ ਫਟਾਫਟ ਨਿਕਲਦੇ ਇੱਥੋਂ ਦੀ, ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਇੱਥੇ ਗੱਲ ਮੁੱਕੀ ਆ ਕੇ ਫਿਰ ਹੁਣ ਕੀ ਹੋਇਆ ਵਾ, ਹੈ ਦੱਸ ਹੁਣ ਗੱਲ ਇੱਦਾਂ ਹੋਈ ਆ ਕਿ ਅਸੀਂ ਨਾ ਜਿਹੜਾ ਰਾਹ ਪਾਇਆ ਸੀ ਨਾ ਤੁਹਾਨੂੰ ਦਿਖਾਇਆ ਸੀਗਾ, ਇਹ ਰਾਹ ਨਵਾਂ ਬਣਿਆ ਵਾ ਅਤੇ ਰਾਹ ਵੀ ਅੱਗੋਂ ਬੰਦ ਸੀਗਾ, ਘੱਟੋ ਘੱਟ 40-50 ਕਿਲੋਮੀਟਰ ਚੱਲ ਗਏ ਆ ਅਤੇ ਉੱਥੋਂ ਫਿਰ ਮੁੜ ਕੇ ਵਾਪਸ ਜਾਣ ਲੱਗੇ ਹਾਂ। ਅੱਜ ਸਾਡੇ ਨਾਲ ਪਤਾ ਨਹੀਂ ਕੀ ਹੋ ਰਿਹਾ ਵਾ, ਕਿਹਦਾ ਮੂੰਹ ਦੇਖ ਕੇ ਤੁਰੇ ਹਾਂ, ਸਵੇਰੇ ਸਵੇਰੇ 2 ਵਾਰੀ ਗਏ, ਦੋਵੇਂ ਰਸਤੇ ਬੰਦ, ਘੱਟੋ 60-60 ਕਿਲੋਮੀਟਰ ਲੰਬੇ, 200-250 ਕਿਲੋਮੀਟਰ ਚਲਾਏ ਮੁੜ ਸਾਹਿਬ, 200 ਕਿਲੋਮੀਟਰ ਬਰਬਾਦ ਗਏ ਆ, ਸਮਝਣ ਲੱਗ ਰਹੀ ਦਿਲ ਕਰਦਾ ਉੱਥੇ ਸੋ ਜੀ ਹੁਣ ਫੜ ਜੀ, ਕੁਛ ਨਹੀਂ ਕਰਨਾ ਮੰਗ ਕਰ, ਹੁਣ ਦੁਬਾਰਾ ਵਾਪਸ ਜਾਣਾ, ਥੱਲੇ ਕੋਈ ਰਸਤਾ ਹੈਗਾ ਕੱਚਾ, ਗਲਤੀ ਇਹਨਾਂ ਦੀ ਆ, ਇਹਨਾਂ ਨੇ ਬੋਰਡ ਲਾਏ ਹੋਏ ਸਾਰੇ ਮਨਾਲੀ ਦੇ, ਪਰ ਰੂਟ ਨਹੀਂ ਸਹੀ ਤਰ੍ਹਾਂ ਦੱਸਿਆ ਕਿਹੜਾ ਰੂਟ ਆ, ਅੱਗੇ ਆ ਕੇ ਦੱਸਦੇ ਇੱਥੇ ਬੰਦ ਹੁੰਦਾ ਵਾ, ਉੱਥੇ ਆ ਕੇ ਦੱਸ ਦਿਆ ਕਿ ਅੱਗੇ ਰਸਤਾ ਨਹੀਂ ਹੈਗਾ, ਫਿਰ ਬੰਦੇ ਨੂੰ 50 ਕਿਲੋਮੀਟਰ ਨਹੀਂ ਜਾਣਾ, ਜਿਹੜਾ ਵੀ ਆਊਗਾ ਬੋਰਡ ਦੇਖ ਕੇ ਨਾ ਉਹ ਕਿਸੇ ਨੂੰ ਪੁੱਛ ਕੇ ਆਊਗਾ ਵਾ।
ਬਹੁਤ ਹੀ ਨਮਕੀਲਾ ਟੌਪ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਹਾਂ ਨਮਕੀਲੇ ਦੇ ਉੱਪਰ, ਸਿਰੇ ਦੀ ਚੋਟੀਆਂ। ਉਸ ਦਿਨ ਵੀ ਆਏ ਸੀਗੇ ਇੱਥੋਂ ਨੰਗੇ, ਪਰ ਰਾਤ ਹੋ ਗਈ ਸੀਗੀ ਅਤੇ ਦਿਖਾ ਰੁਕੇ ਨਹੀਂ ਇੱਥੇ, ਹੁਣ ਰੁਕੇ ਹਾਂ। ਅਤੇ ਆ ਰਿਹਾ ਨਮਕੀਲੇ ਦਾ ਟੌਪ ਪੁਆਇੰਟ, ਅਤੇ ਇਹਨੂੰ ਨਮਕੀਲਾ ਕਿਉਂ ਕਿਹਾ ਜਾਂਦਾ? ਨਮਕੀਲਾ ਇਹਨੂੰ ਨਮਕੀਲਾ ਲੂਣ ਵਾਲਾ ਪਹਾੜਾ। ਬਾਕੀ ਇੱਥੋਂ ਦਾ ਵਿਊ ਦੇਖ ਸਕਦੇ ਹੋ, ਪੂਰਾ ਜੰਨਤ ਵਾਲਾ ਖਤਮ ਸੀਨ ਆ ਇੱਥੇ ਤੇ ਖਤਮ। ਹਵਾ ਬਹੁਤ ਚੱਲ ਰਹੀ ਹੈ, ਫਰਲ ਫਰਲ, ਠੀਕ ਹੈ। ਉਹ ਦੇਖੋ ਨਮਕੀਲਾ ਕੈਫੇ। ਬਾਕੀ ਇੱਧਰ ਦਾ ਕੁਛ ਇਹ ਵਿਊ ਆ, ਉਹ ਆਪਣੇ ਬਾਰੀਕਾਂ ਖੜੀਆਂ ਨੇ, ਇੱਥੋਂ ਫੋਟੋ ਕਰਾਉਂਦੇ ਹਾਂ ਫਿਰ ਚੱਲਦੇ ਇੱਥੋਂ ਦੀ ਆਪਾਂ। ਬਾਕੀ ਥੋੜ੍ਹੇ ਬਹੁਤ ਰਾਈਡਰ ਵੀ ਖੜੇ ਨੇ। ਆਪਾਂ ਜਾਣਾ ਹੁਣ ਕਾਰਗਿਲ ਨੂੰ ਜਾਣਾ ਵਾ। ਉਹ ਦੇਖੋ ਆਹ ਵਿਊ ਬਹੁਤ ਘੈਂਟ ਆ, ਅਤੇ ਇਹਦੀ ਹੈਗੀ ਆ ਉਚਾਈ 12,198 ਫਿੱਟ 'ਤੇ ਨਮਕੀਲਾ ਟੌਪ। ਲਓ ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਪੈਟਰੋਲ ਖਤਮ ਸੀਗਾ, ਪੈਟਰੋਲ ਪਵਾਉਣ ਲਈ ਰੁਕੇ ਸੀਗੇ, ਅਤੇ ਟੈਂਕੀਆਂ ਫੁੱਲ ਕਰਾ ਰਹੇ ਹਾਂ ਇੱਧਰ, ਇੱਕ ਹੋ ਗਈ ਇੱਧਰ, ਉਹ ਵੀ ਹੋ ਗਈ, ਹੋਣੀ ਸੀਗੀਆਂ। ਕਿੰਨੀ ਵਾਰ ਫਰੋਲ ਕਰਾਤੀ ਆ? ਮੈਂ ਗਿਣਤੀ ਨਹੀਂ ਕੀਤੀ, ਤੀਜੀ ਚੌਥੀ ਵਾਰ ਹੋ ਗਈ ਨਾ, ਚੌਥੀ ਵਾਰ ਫੁੱਲ ਕਰਾਤੀ ਆ ਟੈਂਕੀਆਂ ਫੁੱਲ ਕਰਾ ਕੇ ਤੁਹਾਡੀਆਂ। ਖਾਦ ਦੁੰਗਲਾ ਜਾਣ ਲੱਗੇ, ਖਾਦ ਦੁੰਗਲਾ ਜਾਣ ਲੱਗੇ ਕਰਵਾਈ ਸੀ ਆਪਾਂ, ਉਸ ਤੋਂ ਬਾਅਦ ਹੁਣ ਫਿਰ ਮਨਾਲੀ ਜਾਣ ਲੱਗੇ ਕਰਾਣੇ, ਫਿਰ ਮੁੱਕੀ ਜਾਂਦਾ ਸੇ। ਹਾਂਜੀ ਵਾਲਿਆ ਭਾਈ ਜੀ ਦੇ ਪੈਸੇ ਦੇ ਤੇ ਦੇ ਖਾਤੇ ਨਾਲ ਫਿਰ ਇਸ ਖੁੱਲੇ ਖਾਤੇ 741 ਦਾ 741 ਫਿਰ ਇਹ ਫੁੱਲ ਕਰਾਈ ਮੈਂ, ਹੋ ਗਿਆ ਹੋ ਗਿਆ ਹੋ ਗਿਆ ਬਸ ਬਸ ਮੇਰਾ ਯਾਰ ਦਾ ਗਿਆ। ਕਾਰਗਿਲ ਇੱਥੋਂ ਦੀ ਰਹਿ ਗਿਆ ਤਕਰੀਬਨ 40 ਕਿਲੋਮੀਟਰ, ਉੱਥੇ ਜਾ ਕੇ ਕੁਛ ਖਾਵਾਂਗੇ, ਭੁੱਖ ਬਹੁਤ ਲੱਗੀ ਹੋਈ ਆ, ਸਵੇਰ ਦੇ ਚੱਲੀ ਜਾ ਰਹੇ ਹਾਂ। ਇੱਕ ਤਾਂ ਸਾਨੂੰ ਨਾ ਸਵੇਰ ਤੋਂ ਅੱਜ ਤਕਰੀਬਨ 250 ਤੋਂ 300 ਕਿਲੋਮੀਟਰ ਨਾ ਐਕਸਟਰਾ ਮੋਟਰਸਾਈਕਲ ਚਲਾਉਣਾ ਪਿਆ, ਗਲਤ ਰਸਤੇ ਪੈ ਗਏ, ਰਸਤੇ ਗਲਤ ਨਹੀਂ ਪਏ, ਬੋਰਡ ਲੱਗੇ ਸੀਗੇ, ਅਸੀਂ ਨਿਕਲ ਕੇ ਉੱਧਰ ਨੂੰ, ਮੈਪ ਸਾਡੇ ਨੈੱਟ ਨਹੀਂ ਸੀ ਚੱਲ ਰਹੇ, ਉੱਧਰ ਨਿਕਲ ਕੇ ਅੱਗੇ ਜਾ ਕੇ ਦੇਖੇ ਰਸਤਾ ਬੰਦ, 60 ਕਿਲੋਮੀਟਰ ਬਾਅਦ ਦੇਖੇ, ਪਹਿਲਾਂ ਸਵੇਰੇ ਗਏ ਜਦੋਂ ਉੱਧਰੋਂ ਅੱਗੇ ਬੈਰੀਕੇਡਿੰਗ ਹੋਈ ਸੀ, ਕਹਿੰਦੇ ਵੀ ਬਾਈਕ ਨਹੀਂ ਜਾਂਦੀ, ਉਦੋਂ ਵਾਪਸ ਮੁੜ ਕੇ ਆਏ, 60 ਗਏ 60 ਵਾਪਸ ਆਏ, ਫਿਰ ਦੁਬਾਰਾ ਅਸੀਂ ਨਵੇਂ ਰੂਟ 'ਤੇ ਗਏ, ਜਦੋਂ ਤੁਹਾਨੂੰ ਦੱਸਿਆ ਵੀ ਨਵਾਂ ਰੂਟ ਆ, ਕਹਿੰਦੇ ਜਾਓ ਜਾਓ, ਸਭ ਨੂੰ ਭੇਜੀ ਜਾਂਦੇ ਸੀਗੇ, ਅੱਗੇ ਜਾ ਕੇ ਦੇਖਿਆ ਉਹ ਸਾਰਾ ਰਸਤਾ ਬਲੋਕ ਇੱਦਾਂ ਹੀ ਬੰਦ ਆ, ਉਹ ਵੀ 50-60 ਕਿਲੋਮੀਟਰ ਸੀਗਾ, ਉਹ ਵੀ ਗਏ ਉਹ ਵੀ ਵਾਪਸ ਆਏ, ਬਸ ਹੁਣ ਬਸ ਹੋ ਗਈ ਆ। ਮੈਂ ਕਹਿੰਦਾ ਐਕਸਟਰਾ ਮੋਟਰਸਾਈਕਲ ਜਿਹੜਾ ਚਲਾਉਣਾ ਪੈਣਾ ਉਹਦੇ ਲਈ ਦੁੱਖ ਹੈ, ਬਸ ਤੇਲ ਵੀ ਲੱਗ ਗਿਆ ਨਾ, ਪੈਟਰੋਲ ਵੱਖਰਾ ਫੁੱਕ ਗਿਆ, ਅਤੇ ਟਾਈਮ ਜਿਹੜਾ ਗਿਆ ਵੱਖਰਾ, ਅਸੀਂ ਉਹਦੇ ਕਰਕੇ ਨਾ ਜਲਦੀ ਉੱਠੇ ਸੀਗੇ, ਜਲਦੀ ਜੁੜੇ ਸੀਗੇ ਕਿ ਜਲਦੀ ਪਹੁੰਚਾਂਗੇ, ਉਨਾ ਹੀ ਲੇਟ ਹੋ ਗਿਆ ਜੀ। ਸੋ ਚਲੋ ਹੁਣ ਚੱਲਦੇ ਹਾਂ, ਜਿੱਦਾਂ ਵੀ ਜੋ ਕਰਨਾ ਉੱਪਰ ਵਾਲੇ ਨੇ ਕਰਨਾ, ਜਿੱਦਾਂ ਹੁਣ ਮਨਜ਼ੂਰ ਉਹਨਾਂ ਨੂੰ, ਚਲੋ ਚੱਲੀਏ ਆਪਾਂ ਕਾਰਗਿਲ ਵੱਲ ਨੂੰ, ਥੋੜ੍ਹਾ ਹੀ ਰਹਿ ਗਿਆ ਇੱਥੋਂ ਦੀ ਖਾਣਾ। ਦੀ ਨੈਕਸਟ ਡੇ ਇੱਧਰ ਬੈਗ ਬੁੱਕ ਬਣ ਲਿਆ, ਅੱਜ ਹੈਗੀ ਆ 30 ਤਰੀਕ, ਅਸੀਂ ਕਦੀ ਬੈਗ ਖੋਲਦੇ ਹਾਂ ਕਦੀ ਬੈਗ ਬੰਨਦੇ ਹਾਂ, ਸਾਡੀ ਟ੍ਰਿਪ ਆ ਨਾ ਜਿਹੜੀ, ਸਾਡੀ ਸਾਰੀ ਟ੍ਰਿਪ ਬੈਗ ਖੋਲਣ 'ਚ ਬੈਗ ਬੰਨਣ 'ਚ ਲੰਘ ਗਈ ਆ, ਘੁੰਮੇ ਅਸੀਂ ਘੱਟ ਹੀ ਹਾਂ ਹਨਾ, ਕਿੱਦਾਂ ਅਸੀਂ ਤਾਂ ਬੈਗ ਬੰਨ ਕੇ ਥੱਕ ਜਾਂਦੇ ਹਾਂ, ਖੋਲ ਕੇ ਥੱਕ ਜਾਂਦੇ ਹਾਂ, ਸਮਝ ਨਹੀਂ ਲੱਗਦੀ ਕੀ ਕਰ ਰਹੇ, ਬੈਗ ਇੰਨੇ ਬੰਨੇ ਆ ਪਰ ਸਮਾਨ ਕੋਈ ਵੀ ਨਹੀਂ ਲੋੜਦਾ ਵਿੱਚ, ਲੋੜ ਤਾਂ ਹੈਗਾ ਪਰ ਵਰਤਿਆ ਕੋਈ ਵੀ ਨਹੀਂ ਗਾ। ਹਾਂਜੀ ਕਿਵੇਂ? ਕੱਲ੍ਹ ਵਾਲੇ ਦਿਨ ਨੇ ਨਾ ਬਹੁਤ ਸਾਨੂੰ ਚੱਕਰ ਘੁਮਾ ਤੇ,
ਇਸੇ ਵਲੋਗ ਤੁਸੀਂ ਦੇਖਿਆ ਵਾ ਪਿਛਲੇ ਜਿਹੜਾ ਬੱਸ ਆ ਰਹੀ ਹੈ ਅਸੀਂ ਸੀਨ ਤਾਂ ਬਹੁਤ ਘੱਟ ਪਾਏ ਨੇ ਪਰ ਸਾਨੂੰ ਚੱਕਰ ਘੁਮਾਤਾ ਅਸੀਂ ਸਾਡਾ ਨਾ ਦੱਸਿਆ ਵੀ ਰਾਤੀ ਵੀ ਤਿੰਨ ਰਸਤੇ ਤੋਂ ਵਾਪਸ ਆਉਣਾ ਪਿਆ ਸਾਨੂੰ ਹੁਣ ਤਿਆਰੀ ਕੀਤੀ ਹੈ ਵਾਪਸੀ ਦੀ ਬਾਕੀ ਦੇਖੋ ਕੋਸ਼ਿਸ਼ ਹੈਗੀ ਆ ਵੀ ਲੁਧਿਆਣੇ ਲਾਉਣ ਦੀ ਠੀਕ ਹੈ ਵੀ ਕਿਉਂਕਿ ਬੈਗ ਹੁਣ ਜ਼ਿਆਦਾ ਵਾਰ ਵਾਰ ਖੋਲ ਸਕਦੇ ਨਹੀਂ ਆ ਕਿਉਂਕਿ ਹੁਣ ਜੋ ਅਗਲੀ ਰਾਈਡ ਕਰਾਂਗੇ ਨਾ ਉਦੋਂ ਉੱਪਰਾਂ ਉੱਨਾ ਕੁ ਸਮਾਨ ਲਿਆਵਾਂਗੇ ਜਿੰਨਾ ਕੁ ਬੰਦਾ ਕੈਰੀ ਕਰ ਸਕੇ ਠੀਕ ਹੈ ਅਤੇ ਹੁਣ ਆਪਾਂ ਜਾਵਾਂਗੇ ਇੱਥੋਂ ਪਰੌਂਠੇ ਖਾ ਕੇ ਭੁੱਖ ਲੱਗੀ ਹੈ ਪਹਿਲਾਂ ਰੋਟੀ ਖਾ ਕੇ ਫਿਰ ਆਪਾਂ ਨਿਕਲਣ ਦੀ ਕੋਸ਼ਿਸ਼ ਕਰਾਂਗੇ ਲਗਾਉਣ ਦੀ ਲੁਧਿਆਣੇ ਵੈਸੇ ਤਾਂ ਰਸਤਾ ਘੱਟੋ ਘੱਟ 680 ਕਿਲੋਮੀਟਰ ਦਾ ਹੈ ਇੱਥੋਂ ਦੀ ਅਸੀਂ ਕਾਰਗਿਲ 'ਚ ਖੜ੍ਹੇ ਹੋਏ ਹਾਂ ਪਰ ਬਟ ਜਿੱਥੋਂ ਤੱਕ ਹੋ ਸਕੇ ਉੱਥੋਂ ਤੱਕ ਰਾਈਡ ਕਰਾਂਗੇ ਬਾਕੀ ਸ਼੍ਰੀਨਗਰ ਪਹਿਲਾਂ ਪਹੁੰਚਦੇ ਹਾਂ ਉੱਥੇ ਕਹਿੰਦੇ ਵੀ ਡੱਲ ਲੇਕ ਜਾਣਾ ਵਾ ਡੱਲ ਲੇਕ ਪਹੁੰਚਾਂਗੇ ਉੱਥੇ ਜਾ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਆ ਜੇ ਆਪਾਂ ਨੂੰ ਉੱਥੇ ਟਾਈਮ ਲੱਗ ਗਿਆ ਉੱਥੇ ਇੰਜੋਏ ਕੀਤਾ ਤਾਂ ਫਿਰ ਲੇਟ ਹੋ ਜਾਵਾਂਗੇ ਕੱਲ੍ਹ ਪਹੁੰਚਾਂਗੇ ਘਰੇ ਚਲੋ ਦੇਖਦੇ ਜਿੱਦਾਂ ਜਿੱਦਾਂ ਜਾਂਦੇ ਤਾਂ ਨਾਲ ਨਾਲ ਦਿਖਾਵਾਂਗੇ ਸੋ ਇੱਧਰ ਦੇਖੋ ਅਵਤਾਰ ਬਾਈ ਹੱਥ ਖਾਇਓ ਮਜ਼ਦੂਰਾਂ ਵਰਗੇ ਹੱਥ ਬੰਨ ਚੁੱਕੇ ਆ ਠੰਡ ਬਹੁਤ ਹੈ ਇੱਥੇ ਜਿਹੜਾ ਬੰਦਾ ਆਵੇ ਆਪਣੇ ਨਾ ਸਾਰਾ ਸਮਾਨ ਕੈਰੀ ਕਰਕੇ ਆਵੇ ਹੱਥਾਂ ਪੈਰਾਂ ਦਲਾਉਣ ਵਾਲਾ ਸਾਡਾ ਨਾ ਸਾਰਾ ਮੂਵ ਨਾ ਜਿਹੜਾ ਮੂਵ ਵਗੈਰਾ ਸਾਰਾ ਖਰਾਬ ਹੋਇਆ ਪਿਆ ਬਹੁਤ ਦੁੱਖ ਰਿਹਾ ਫਟਿਆ ਪਿਆ ਵਾ ਚਲੋ ਕੀ ਕਰ ਸਕਦੇ ਹਾਂ ਚਲੋ ਚੱਲੀਏ ਫਟਾਫਟ ਰੋਟੀ ਖਾਂਦੇ ਹਾਂ ਅਤੇ ਨਿਕਲਦੇ ਅੱਗੇ ਨੂੰ ਜੀ ਰੋਟੀ ਆ ਗਈ ਆ ਪਰੌਂਠੇ ਆ ਗਏ ਆ ਇਹ ਖਾ ਕੇ ਉੱਥੇ ਨਿਕਲ ਜਾਂਦੇ ਹਾਂ ਇੱਥੋਂ ਦੀ ਆਪਾਂ ਖਾਓ ਫਟਾਫਟ ਲੋ ਜੀ ਪਰੌਂਠੇ ਖਾ ਕੇ ਨਿਕਲ ਚੁੱਕੇ ਆਪਾਂ ਵਾਪਸੀ ਸ਼੍ਰੀਨਗਰ ਵੱਲ ਨੂੰ ਸ਼੍ਰੀਨਗਰ ਇੱਥੋਂ ਦੀ ਹੈਗਾ ਵਾ ਲਗਭਗ 80 ਕਿਲੋਮੀਟਰ ਕਾਰਗਿਲ ਤੋਂ ਜਾ ਰਹੇ ਹਾਂ ਆਪਾਂ ਰਸਤੇ 'ਚ ਖੜ੍ਹੇ ਸੀਗੇ ਅਤੇ ਸਾਹਮਣੇ ਦਾ ਵਿਊ ਕੁਛ ਇੱਦਾਂ ਦਾ ਬੱਦਲ ਦੇਖੋ ਪਹਾੜਾਂ ਜੋ ਉੱਪਰ ਆ ਗਏ ਬਿਲਕੁਲ ਠੰਡ ਪੂਰੀ ਹੈ ਹੱਥ ਸੁੰਨ ਹੁੰਦੇ ਪਏ ਨੇ ਅਤੇ ਪਲੱਸ ਆਪਾਂ ਜਾ ਰਹੇ ਹਾਂ ਫਿਲਹਾਲ ਸ਼੍ਰੀਨਗਰ ਵੱਲ ਨੂੰ ਹਾਈਵੇ 'ਤੇ ਹਾਂ ਅਤੇ ਇੱਧਰ ਹੱਥ ਪੂਰੇ ਸੁੰਨ ਹੋ ਰਹੇ ਆ ਸਾਹਮਣੇ ਬੱਦਲ ਪਹਾੜਾਂ ਦੇ ਉੱਪਰ ਸਵੇਰੇ ਸਵੇਰੇ ਅੱਜ ਮੀਂਹ ਪਿਆ ਸੀਗਾ ਬਸ ਬਸ ਹੌਲੀ ਖਾ ਲਓ ਕਿੱਥੇ ਪਹੁੰਚ ਗਏ ਇੱਕ ਮਿੰਟ ਦੇਖੋ ਸੋਨਮਾਰਗ ਠੀਕ ਹੈ ਸੋਨਮਾਰਗ ਅਸੀਂ ਰੁਕੇ ਸੀਗੇ ਥੋੜ੍ਹੀ ਬਹੁਤ ਭੁੱਖ ਲੱਗੀ ਸੀਗੀ ਥੋੜ੍ਹੇ ਬਹੁਤ ਖਾਣ ਨੂੰ ਰੁਕੇ ਸੀਗੇ ਪਕੌੜੇ ਲਵਾਏ ਆ ਖਾਣ ਦਾ ਤਾਂ ਮੋਮੈਂਟਸ ਦਾ ਦਿਨ ਸੀਗਾ ਆਪਾਂ ਪਕੌੜੇ ਲਵਾਏ ਪਿੱਛੇ ਆਵਾਜ਼ ਬਹੁਤ ਆ ਰਹੀ ਹੈ ਨਾ ਪਰ ਨਾ ਅੰਕਲ ਲੱਗਦਾ ਬੋਰਡ ਚੇਂਜ ਕਰ ਰਿਹਾ ਆਪਣੀ ਦੁਕਾਨ ਦਾ ਹਵਾ ਵੀ ਬਹੁਤ ਚੱਲ ਰਹੀ ਆ ਪਕੌੜੇ ਦਾ ਰੰਗ ਬੜਾ ਲਾਲ ਕੀਤਾ ਕਹਿੰਦੇ ਚਿਕਨ ਲੱਗ ਰਿਹਾ ਚਾਰ ਘੰਟਿਆਂ 'ਚ ਕੀ ਕਰ ਕਾਰਗਿਲ ਤੋਂ ਸੋਨਮਾਰਗ ਠੀਕ ਹੈ ਆਪਾਂ ਰੁਕਿਆ ਫਟਾਫਟ ਰੁਕਿਆ ਚਾਰ ਘੰਟਿਆਂ 'ਚ ਕਾਰਗਿਲ ਤੋਂ ਸੋਨਮਾਰਗ ਚਲੋ ਪਕੌੜੇ ਖਾਂਦੇ ਹਾਂ ਤੁਸੀਂ ਵੀ ਖਾਓ ਲੋ ਦੱਸੋ ਸਵਾਦ ਹੈ ਕਿ ਨਹੀਂ ਉਹ ਖਾ ਪੀ ਲਿਆ ਇੱਥੇ ਨਿਕਲਦੇ ਹਾਂ ਬਾਕੀ ਹੁਣ ਨਾ ਇੱਧਰ ਗ੍ਰੀਨ ਗ੍ਰੀਨ ਪਹਾੜ ਦਿਖਣੇ ਸ਼ੁਰੂ ਹੋ ਗਏ ਮਤਲਬ ਇੱਧਰ ਸੋਨਮਾਰਗ 'ਚ ਨਾ ਪਹਿਲਾਂ ਜਿੱਥੋਂ ਆਏ ਸਾਰਾ ਗੰਜੇ ਪਹਾੜ ਸੀਗੇ ਸਾਰੇ ਹੁਣ ਆਹ ਗ੍ਰੀਨਰੀ ਹੈਗੀ ਇੱਥੇ ਸਾਰੀ ਪਹਾੜਾਂ 'ਤੇ ਨਾ ਇੱਧਰ ਵੀ ਸਾਰੇ ਪਾਸੇ ਉਹ ਥੋੜ੍ਹੇ ਥੋੜ੍ਹੇ ਉੱਪਰ ਬਰਫ਼ ਹੈਗੀ ਆ ਹੋਰ ਅਸੀਂ ਨਿਕਲਦੇ ਜਾਵਾਂਗੇ ਵਾਪਸ ਨੂੰ ਅਤੇ ਵੀ ਬਰਫ਼ ਗੈਪ ਹੋ ਜਾਣੀ ਆ ਅਲਵਿਦਾ ਹੌਲੀ ਹੌਲੀ ਸਾਨੂੰ ਗਰਮੀ ਆ ਫਿਰ ਅਸੀਂ ਹੌਲੀ ਹੌਲੀ ਸਾਨੂੰ ਗਰਮੀ ਲੱਗਣੀ ਆ ਉਹਨੂੰ ਡਬਲ ਪਾਏ ਆ ਚਾਨੇ ਪਾਏ ਆ ਮੁੱਥੇ ਦੇ ਬੰਨਿਆ ਵਾਂਗੀ ਹਵਾ ਨਾ ਲੱਗੇ ਇਹ ਸਭ ਕੁਛ ਲਾਉਣਾ ਪੈਣਾ ਬਸ 5-6 ਘੰਟੇ ਦੇ ਕੰਮ ਹੋਰ ਆ
ਅਸੀਂ ਵੀ ਤੁਹਾਡੇ ਵਾਂਗੂ ਨੋਰਮਲ ਹੋ ਜਾਣਾ ਗਰਮੀ 'ਚ। ਹਾਂਜੀ ਇਹ ਕੀ ਰੂਪ ਚੇਂਜ ਹੋ ਰਿਹਾ ਰੂਪ? ਹਾਂਜੀ ਇੱਧਰ ਦੇਖਿਓ ਮੁੰਡੇ ਕਹਿੰਦੇ ਪੱਗਾਂ ਪੁੱਗਾਂ ਬੰਨ ਰਹੇ ਆ। ਤੁਹਾਨੂੰ ਦੱਸਿਆ ਸੀਗਾ ਲਾਸਟ ਅਸੀਂ ਰੁਕ ਗਏ ਸੀ ਕਸ਼ਮੀਰ, ਤੇ ਕਸ਼ਮੀਰ ਰੁਕ ਕੇ ਅਸੀਂ ਰੂਮ ਲੈ ਲਿਆ ਇੱਥੇ, ਅੱਗੇ ਜਾਇਆ ਨਹੀਂ ਕਿਹਾ ਮੋਰਨਿੰਗ ਜਾਵਾਂਗੇ, ਤੇ ਇੱਥੇ ਚੱਲੇ ਹਾਂ ਡਲ ਲੇਕ ਘੁੰਮਣ। ਜਦੋਂ ਦੇ ਅਸੀਂ ਆਏ ਹਾਂ ਨਾ ਅਸੀਂ ਬਾਈਕ ਚਲਾਈ ਜਾ ਰਹੇ ਹਾਂ, ਬਾਈਕ ਚਲਾਈ ਜਾ ਰਹੇ ਹਾਂ, ਕਦੀ ਬੈਗ ਬੰਨ ਲਏ ਕਦੀ ਬੈਗ ਲਾ ਲਏ, ਤੇ ਅੱਜ ਆਹ ਜਿਹੜੇ ਬੈਗਾਂ 'ਚ ਕੱਪੜੇ ਪਏ ਸੀ ਨਾ 7-8 ਦਿਨਾਂ ਬਾਅਦ ਅੱਜ ਬਾਹਰ ਨਿਕਲੇ ਆ। ਤੇ ਬਾਕੀ ਅਸੀਂ ਜਾਂਦੇ ਹਾਂ ਬਾਜ਼ਾਰ, ਤਿਆਰ ਹੋ ਕੇ ਪੂਰਾ ਰੈਡੀ ਹੋ ਕੇ ਫਿਰ ਤੁਹਾਨੂੰ ਮਿਲਦੇ ਹਾਂ। ਸੋ ਚੱਲਦੇ ਹਾਂ ਆਪਾਂ ਡਲ ਲੇਕ ਵੱਲ ਨੂੰ, ਅੱਜ ਬੜੇ ਦਿਨਾਂ ਬਾਅਦ ਘੁੰਮਣ ਚੱਲਿਆ ਕਿਤੇ ਆਪਣੇ ਕਾਲੇ ਕੱਪੜਿਆਂ 'ਚੋਂ ਬਾਹਰ ਨਿਕਲ ਕੇ। ਵਾਪਸ ਲੈ ਲਦਾ? ਨਹੀਂ ਨਹੀਂ ਹੁਣ ਨਹੀਂ ਜਾਣਾ, ਅਗਲੀ ਵਾਰ ਚੱਲਾਂ। ਆਜਾ ਕਰਨ ਜਲਦੀ ਜਲਦੀ, ਟਾਈਮ ਬਹੁਤ ਹੋ ਗਿਆ। ਚਲੋ ਵੀ ਮੈਨੂੰ ਬਿਠਾ ਲਾ ਯਾਰ, ਉੱਤਰੀ ਪੈਂਟ ਫੜ ਗਈ, ਪੈਂਟ ਫੜ ਗਈ, ਲੱਗਦਾ ਤਾਂ ਇੱਦਾਂ ਹੀ ਪੈਂਟ ਫੜ ਗਈ ਪਰ ਬਚ ਗਈ। ਸੋ ਚੱਲਦੇ ਹਾਂ ਆਪਾਂ ਡਲ ਲੇਕ ਵੱਲ ਨੂੰ। ਤੁਸੀਂ ਦੇਖੋ ਕਸ਼ਮੀਰ ਦੀਆਂ ਗਲੀਆਂ ਤੁਹਾਨੂੰ ਦਿਖਾਉਂਦੇ ਹਾਂ, ਅੱਜ ਅਸੀਂ ਵੀ ਫਸਟ ਟਾਈਮ ਹੀ ਚੱਲੇ ਹਾਂ ਵਿਜ਼ਿਟ ਕਰਨ, ਬਾਕੀ ਤੁਸੀਂ ਵੀ ਦੇਖੋ ਟ੍ਰੈਫਿਕ ਨਿਕਲਦਾ ਸਾਰੀ ਟ੍ਰੈਫਿਕ ਗਲੀ ਤੋਂ ਬਾਹਰ। ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਜੀ, ਕਹਿੰਦੇ ਜੋ ਬੋਲੇ ਸੋ ਨਿਹਾਲ। ਇੱਥੇ ਸ਼ੋਪਸ ਵੀ ਕਾਫੀ ਹੈਗੀਆਂ ਪੁਰਾਣੀਆਂ ਪੁਰਾਣੀਆਂ। ਆਪਾਂ ਨਾ ਲੇਟ ਹੋ ਗਏ ਥੋੜ੍ਹਾ ਸਾ ਲੇਟ ਹੋ ਗਏ ਆਪਾਂ, ਹਨੇਰਾ ਹੋ ਗਿਆ ਨਾ, ਤੁਹਾਨੂੰ ਨਾ ਦਿਨ ਦਾ ਵਿਊ ਦਿਖਾਉਣਾ ਸੀਗਾ, ਬਟ ਚਲੋ ਕੋਈ ਨਾ ਰਾਤੀ ਵੀ ਨਾ ਵਿਊ ਡਲ ਲੇਕ ਦਾ ਥੋੜ੍ਹਾ ਵਧੀਆ ਹੁੰਦਾ, ਲਾਈਟਾਂ ਲੁਟਾਂ ਕਾਫੀ ਲੱਗੀਆਂ ਉੱਥੇ, ਤਾਂ ਆਪਾਂ ਜਾ ਕੇ ਦੇਖਦੇ ਹਾਂ। ਉੱਥੇ ਥੋੜ੍ਹੀ ਥੋੜ੍ਹੀ ਠੰਡ ਹੈਗੀ ਆ ਨਾ, ਅਤੇ ਵਧੀਆ ਕਿੱਦਾਂ ਮੋਟੇ ਕੱਪੜੇ ਪਾ ਲਏ ਤੁਸੀਂ? ਬਟ ਮੈਂ ਸ਼ਰਟ ਹੀ ਪਾਈ ਆ ਪਤਲੀ ਸਹੀ ਕਿੱਦਾਂ। ਸੋ ਸਪੀਡ ਬ੍ਰੇਕ ਉਹ ਰੱਖੋ ਜੀ, ਉੱਧਰ ਚੰਡੋਲ ਲੱਗਾ ਆ, ਮੇਲਾ ਲੱਗਾ ਹੋਇਆ ਕਸ਼ਮੀਰ 'ਚ। ਸਾਡਾ ਜਿਹੜਾ ਰੂਮ ਸੀ ਨਾ ਉਹ ਥੋੜ੍ਹਾ ਨਾ ਆਪਣਾ ਕੀ ਨਾਮ ਆ ਰੋਡ ਤੋਂ ਥੋੜ੍ਹਾ ਦੂਰ ਸੀਗਾ ਡੱਲ ਲੇਕ, ਥੋੜ੍ਹੀ ਇੱਥੋਂ 2-3 ਕਿਲੋਮੀਟਰ ਹੈਗੀ ਅੱਗੇ, ਤਾਂ ਕਰਕੇ ਟਾਈਮ ਲੱਗ ਰਿਹਾ। ਪਹੁੰਚ ਚੁੱਕੇ ਹਾਂ ਜੀ ਡੱਲ ਲੇਕ ਦੇ, ਇੱਥੇ ਸਾਰਾ ਮਾਰਕੀਟ ਬਣੀ ਹੋਈ ਆ, ਅਤੇ ਰਾਤ ਦਾ ਵਿਊ ਕੁਛ ਅਲੱਗ ਹੀ ਨਜ਼ਰ ਆ ਰਿਹਾ ਸਾਹਮਣੇ। ਦੇਖੋ ਇੱਧਰ ਆ ਕਿਸ਼ਤੀਆਂ ਨੇ, ਇਹਨੂੰ ਬੇੜਾ ਵੀ ਕਿਹਾ ਜਾਂਦਾ, ਅਤੇ ਸਾਹਮਣੇ ਦੂਰ ਤੱਕ ਲਾਈਟਿੰਗ ਹੋਈ ਆ ਪੂਰੀ ਡੱਲ ਲੇਕ 'ਤੇ, ਬਹੁਤ ਵੱਡੀ ਡੱਲ ਲੇਕ ਹੈ। ਪਹੁੰਚ ਚੁੱਕੇ ਹਾਂ ਸ਼ਿਕਾਰਾ, ਇਹਨੂੰ ਕਹਿੰਦੇ ਆ ਸ਼ਿਕਾਰਾ, ਡੱਲ ਲੇਕ ਆ ਸ਼ਿਕਾਰਾ ਲੈਣ ਪਹੁੰਚ ਚੁੱਕੇ ਹਾਂ। ਆਹ ਕੁਛ ਇੱਦਾਂ ਦੀ ਸੀਟਿੰਗ ਪਲੈਨ ਹੈਗਾ ਇਹਨਾਂ ਦੇ, ਬਾਕੀ ਪੁੱਛਦੇ ਹਾਂ ਗੱਲਬਾਤ ਕਰਦੇ ਹਾਂ। ਉਹ ਸਾਹਮਣੀ ਸਾਈਡ ਨਾ ਜਿਹੜੇ ਲਾਈਟਾਂ ਨਜ਼ਰ ਆ ਰਹੀਆਂ ਨੇ, ਉਹ ਸਾਹਮਣੇ ਨਾ ਦੁਕਾਨਾਂ ਨੇ, ਇੱਕ ਮਾਰਕੀਟ ਬਣੀ ਹੋਈ ਆ, ਮਤਲਬ ਕਿ ਉੱਥੇ ਹੀ ਮੈਗੀ ਸਭ ਕੁਛ ਉੱਥੇ ਮਿਲਦਾ, ਪਕੌੜੇ ਪਕੌੜੇ ਜਾ ਕੇ ਉੱਥੇ ਦਿਖਾਉਂਦੇ ਹਾਂ, ਇਹਦੇ ਵਿੱਚ ਜਾਣਾ ਪੈਂਦਾ ਅਤੇ ਉੱਥੇ ਤੱਕ ਜਾਵਾਂਗੇ ਆਪਾਂ, ਬਾਕੀ ਪਹੁੰਚਦੇ ਹਾਂ ਵਿੱਚ ਬਹਿ ਕੇ। ਐਂਟਰ ਕਰਨ ਲੱਗੇ ਹਾਂ, ਪੈਰ ਰੱਖਣ ਲੱਗੇ ਹਾਂ ਪਹਿਲਾਂ ਧਿਆਨ ਨਾਲ, ਬਾਬੀ ਫੜੀ ਮੈਨੂੰ। ਲਓ ਜੀ ਅੰਦਰ ਦਾ ਆਹ ਚੀਜ਼ ਵਿਊ ਹੈ, ਇੱਥੇ ਫੜ ਕੇ ਬਹਿ ਜਾਂਦੇ ਹਾਂ, ਸੋਫਾ ਲੱਗਾ ਅੰਦਰ, ਮੈਂ ਕਹਿੰਦਾ ਬੈੱਡ ਲੱਗਾ ਪੂਰਾ। ਧਿਆਨ ਨਾਲ ਆਈ, ਧਿਆਨ ਨਾਲ ਆ, ਦਿਖਾਈ ਆ, ਦੇਖ ਬੈੱਡ ਲੱਗਾ ਦਿਖਾਈ, ਆ ਦੇਖ ਆ ਦੇਖੋ ਬੈੱਡ ਲੱਗਾ ਪੂਰਾ, ਆ ਦੇਖੋ ਹਿਲਾਉਣਾ ਬੈੱਡ ਕੀ ਆਰਾਮ ਨਾਲ ਕੀ ਆਈ
ਆਪਣੀ ਯਾਰ ਆਰਾਮ ਨਾਲ ਅੱਗੇ ਨੂੰ ਨਾਲੇ ਨਾ ਸਪਾਰਨਾ ਸ਼ੋਪਸ ਵੀ ਹੈਗੇ ਕਾਫੀ ਉਹ ਦੇਖੋ ਪਾਣੀ ਦੇਖੋ ਪਾਣੀ ਤੁਸੀਂ ਨੀ ਦੇਖਣਾ ਕਦੀ ਨਹੀਂ ਨਹੀਂ ਮਜ਼ਾਕ ਕਰਦੇ ਆ ਬਾਕੀ ਨਾ ਮੈਂ ਦੇਖੀ ਸੁਣਿਆ ਵਾ ਕਿ ਨਾ ਕੋਈ ਸ਼ਿਕਾਰਾ ਇੱਕ ਹੋਰ ਨਾਲ ਵੀ ਆਉਂਦਾ ਉੱਥੇ ਨਾ ਬਣਾ ਕੇ ਚਾਈ ਵਗੈਰਾ ਚੀਜ਼ਾਂ ਦਿੰਦੇ ਨੇ ਬਾਕੀ ਦੇਖਦੇ ਜੇ ਕੋਈ ਮਿਲਦਾ ਤੇ ਸਾਡਾ ਫਸਟ ਟਾਈਮ ਦਾ ਐਕਸਪੀਰੀਅੰਸ ਆ ਦੇਖਦੇ ਹਾਂ ਕਿੱਦਾਂ ਦਾ ਰਹੂਗਾ ਅਤੇ ਤੁਹਾਨੂੰ ਦੱਸ ਦਾਂਗੇ ਸੋ ਗੱਡੀ ਚੱਲ ਕੇ ਮਿਲਦੇ ਹਾਂ ਲਓ ਜੀ ਸ਼ੁਰੂ ਹੋ ਗਈ ਆ ਨਿਕਲਣਾ ਸ਼ੁਰੂ ਹੋ ਗਏ ਆ ਚੱਲਣਾ ਸ਼ੁਰੂ ਹੋ ਗਏ ਆਪਾਂ ਇੱਥੋਂ ਦੀ ਧਿਆਨ ਨਾਲ ਜੀ ਚਲ ਗਿਆ ਡਰਾਈਵਰ ਸਾਹਿਬ ਚਲ ਗਿਆ ਕਿਆ ਬੋਲੇ ਜੀ ਸਮਝ ਲੱਗੀ ਕਿਸੇ ਨੂੰ ਕਿਵੇਂ ਦਾ ਲੱਗ ਰਿਹਾ ਦੇਖੋ ਜੀ ਵਿੱਚ ਥੋੜਾ ਬਹੁਤ ਗੰਦ ਵੀ ਹੈਗਾ ਵਾ ਆਹ ਦੇਖੋ ਆਹ ਦੇਖੋ ਕੀ ਚੀਜ਼ ਆ ਵਿੱਚ ਰੱਸੀਆਂ ਨੇ ਵਿੱਚ ਨਾ ਆਹ ਦੇਖੋ ਪਾਣੀ ਪਰ ਬਿਲਕੁਲ ਨਾਲ ਆ ਬੋਰਡ ਤੇ ਲੱਗਦਾ ਪਿਆ ਓਏ ਟੇਡਾ ਟੁੱਡਾ ਨਾ ਹੋ ਜੇ ਜਿਹਨਾਂ ਜਿਹਨਾਂ ਨੂੰ ਤੇ ਮਾਊਂਟੇਨ ਡਿਊ ਕਿੱਥੇ ਹੈ ਚਲੋ ਵਧੀਆ ਤੋ ਸਾਹਮਣੇ ਉੱਪਰਲੀ ਸਾਈਡ ਤੇ ਤਾਰੇ ਵੀ ਕਹਿੰਦੇ ਉਹ ਸਾਹਮਣੇ ਨਾ ਪਹਾੜ ਆ ਉਹ ਪਹਾੜ ਦੇ ਉੱਪਰ ਵੀ ਪੂਰੀ ਲਾਈਟ ਜਗਦੀ ਪਈ ਹੈ ਬਾਕੀ ਇੱਧਰ ਇੱਕ ਉਹ ਸ਼ਿਕਾਰਾ ਖੜਾ ਹੈ ਅਸੀਂ ਜਾ ਰਹੇ ਹਾਂ ਸੁਣ ਮਸਾਨ ਹੋਏ ਪਈ ਹੈ ਅਸੀਂ ਜਾ ਰਹੇ ਹਾਂ ਮਜ਼ਾ ਆ ਰਿਹਾ ਹੈ ਕਿੱਦਾਂ ਕਹਿੰਦਾ ਹੁੰਦਾ ਅਸੀਂ ਇੱਕ ਸਪੀਕਰ ਨਾਲ ਲੈ ਕੇ ਆਉਣਾ ਸੀਗਾ ਪਰ ਸਾਨੂੰ ਸਪੀਕਰ ਦੀ ਕਮੀ ਨਹੀਂ ਹੋਣ ਦੇਣੀ ਇਹਨਾਂ ਨੇ ਸਹੀ ਹੈ ਇਹੀ ਪਾਣੀ ਨਾ ਸਰਦੀਆਂ ਦੇ ਵਿੱਚ ਪੂਰਾ ਫ੍ਰੀਜ ਹੋ ਜਾਂਦਾ ਜੰਮ ਜਾਂਦਾ ਹੈ ਆਹ ਦੇਖੋ ਆਹ ਕਿਵੇਂ ਚੱਲ ਰਿਹਾ ਸ਼ਿਕਾਰ ਚੱਪੂ ਚੱਲ ਰਿਹਾ ਬਸ ਪਾਣੀ ਕਹਿੰਦੇ ਪਾਣੀ ਕਿੰਨਾ ਕੁ ਡੂੰਘਾ ਜੀ ਥੋੜਾ ਸਾ ਕਿਤਨਾ ਸੱਠ ਫੁੱਟ ਪਾਣੀ ਹੈ ਥੱਲੇ ਮਤਲਬ ਕਿ 60 ਫੁੱਟ ਡੂੰਘਾ ਹੈ ਬਸ ਉਹ ਬਾਜ਼ਾਰ ਆ ਗਿਆ ਸਾਹਮਣੇ ਕੋਲ ਪਹੁੰਚ ਗਏ ਕੰਟੀਨ ਵਗੈਰਾ ਬਣੀ ਹੋਈ ਹੈ ਉਹ ਮਾਰਕੀਟ ਬਣੀ ਹੈ ਪਹੁੰਚ ਰਹੇ ਉੱਥੇ ਕੀ ਹੈ ਜੀ ਇੱਥੇ ਅੱਛਾ ਕੁਛ ਮਾਰਕੀਟ ਆ ਜਿਊਲਰੀ ਦਾ ਕੋਈ ਸਮਾਨ ਹੈ ਉਹ ਜੇ ਕਿਸੇ ਨੇ ਬਣਾਉਣਾ ਹੋਵੇ ਤਾਂ ਇੱਦਾਂ ਬਣ ਜਾਂਦਾ ਠੀਕ ਹੈ ਪੂਰੀ ਸਾਡੇ ਨਾਲ ਹੀ ਆ ਗਈ ਆ ਆਹ ਚੀਜ਼ਾਂ ਜੇ ਕਿਸੇ ਨੇ ਬਣਵਾਉਣੀਆਂ ਹੋਵੇ ਹਾਂਜੀ ਹਾਂਜੀ ਛੋਟੀ ਜੀ ਸ਼ਿਕਾਰਾ ਦੇਖੋ ਵੀ ਕੁਛ ਖਾਣ ਵਾਲੀ ਆਈਟਮ ਉਹ ਦੇਖਦੇ ਹੋ ਵੀ ਆ ਇਹ ਇਕੱਲਾ ਹੀ ਪਾਈ ਆ ਜਾਂਦਾ ਹਨੇਰੇ 'ਚ ਦੇਖੋ ਅਸੀਂ ਕੀ ਖਾਣਾ ਅਸੀਂ ਤਾਂ ਵੈਜ ਹੀ ਖਾਣਾ ਨੋਨ ਵੈਜ ਖਾਂਦੇ ਨਹੀਂ ਆ ਚਲੋ ਜੋ ਵੈਜ ਹੈ ਵਹੀ ਖਵਾਓ ਹਾਊਸ ਬੋਟ ਹੈ ਲੋਕੀ ਮਤਲਬ ਕਿ ਰੂਮ ਬਣੇ ਹੋਏ ਨੇ ਤੇ ਇੱਥੇ ਸਟੇ ਆ ਲੋਕਾਂ ਦਾ ਲੋਕੀ ਸੋ ਵੀ ਜਾਂਦੇ ਨੇ
ਬਾਕੀ ਇੱਕ ਆਹ ਖਾਣ ਪੀਣ ਵਾਲੀ ਆਈਟਮ ਆ ਗਈ ਆ ਦੇਖੋ, ਨੋਨ ਵੈਜ ਹੈ ਆਪਾਂ ਨਹੀਂ ਖਾਣਾ। ਅਤੇ ਉਹ ਸਾਹਮਣੇ ਮਾਰਕੀਟ ਆ ਇੱਕ ਦੁਕਾਨ ਹੈ, ਸ਼ੋਲ ਵਗੈਰਾ ਟੋਪ ਲੇਡੀਜ਼ ਆਈਟਮ ਹੈ। ਉਹ ਕਿੰਨੀ ਦੇਰ ਭੱਜ ਗਿਆ ਬੰਦਾ ਇੱਕ, ਗਿਆ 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 ਆਹ ਪੂਰੀ ਮਾਰਕੀਟ ਆ ਗਈ ਹੈ ਸਾਹਮਣੇ, ਉਹ ਦੇਖੋ ਪੂਰੀ ਮਾਰਕੀਟ ਹੈ, ਪੈਪਸੀ ਕੋਕ ਲਿਮਕਾ ਜੋ ਮਰਜ਼ੀ ਲਓ ਇੱਥੇ। ਆ ਜਾ ਆ ਜਾ ਸੀ ਆਰ ਪੀ ਵਾਲਿਆਂ ਦਾ, ਆਰਮੀ ਵਾਲਿਆਂ ਦਾ ਇੱਕ ਆਹ ਸ਼ੋਪ ਆ ਗਈ ਹੈ ਇੱਥੇ, ਪੂਰੀ ਇੱਦਾਂ ਲੱਗਦੀ ਹੈ ਜਿਵੇਂ ਕਿ ਰੋਡ 'ਤੇ ਮੇਨ ਰੋਡ 'ਤੇ ਸ਼ੋਪ ਹੁੰਦੀ ਆ। ਆਹ ਦੇਖੋ ਇੱਦਾਂ ਦੀ ਬਣੀ ਹੋਈ ਆ, ਪਰ ਦੇਖੋ ਪਾਣੀ ਦੇ ਵਿੱਚ ਹੈ ਇੱਦਾਂ। ਕਦੀ ਕੋਈ ਗਲੀ ਜਾਂਦੀ ਜਿਵੇਂ ਕਹਿ ਲਓ ਵੀ ਐਂ ਲੱਗਦਾ ਵੀ ਕਿਸੇ ਗਲੀ 'ਚ ਨਾ ਪਾਣੀ ਆਇਆ ਹੁੰਦਾ, ਇੱਦਾਂ ਮਾਰਕੀਟ ਲੱਗਦੀ ਆ, ਸਮਝ ਲਓ ਕਿਸੇ ਬਾੜ ਆਈ ਹੁੰਦੀ ਆ, ਇੱਦਾਂ ਦਾ ਕੁਛ ਲੱਗ ਰਿਹਾ ਵੀ ਮੀਂਹ ਆ ਗਿਆ ਵੀ ਅਸੀਂ ਉਹ ਟਾਈਮ ਆ ਗਿਆ ਵੀ ਇੱਥੇ ਕਿਸ਼ਤੀਆਂ 'ਚ ਘੁੰਮਦੇ ਪਏ ਹਾਂ ਵੀ ਇੱਦਾਂ ਦਾ ਸੀਨ ਪਾਣੀ ਹੋਇਆ ਪਿਆ। ਪਰ ਇਹ ਕਸ਼ਮੀਰ ਦੀ ਸ਼੍ਰੀਨਗਰ ਦੀ ਡੱਲ ਲੇਕ ਹੈ ਜੋ ਇੱਦਾਂ ਦੇਖਣ ਨੂੰ ਮਿਲਦੀ ਹੈ। ਦੇਖੋ ਆਹ ਪੂਰਾ ਸ਼ੋਰੂਮ ਹੀ ਬਣਿਆ ਪਿਆ ਇੱਥੇ ਤਾਂ, ਕਿਆ ਬਾਤ ਹੈ। ਗਿਫਟ ਆਫ ਕਸ਼ਮੀਰ ਮਾਰਕੀਟ ਹੈ, ਸੂਟਾਂ ਦੀ ਹੈ, ਕਿ ਪਿੱਛੇ ਖਾਣ ਪੀਣ ਵਾਲੀ ਦੁਕਾਨਾਂ ਪਿੱਛੇ ਰਹਿ ਗਈਆਂ, ਬਾਕੀ ਸਾਰੀ ਹੈ ਨਾ ਗਾਰਮੈਂਟਸ ਦੀ ਹੈ ਦੁਕਾਨ ਵਗੈਰਾ ਸਾਰੀ। ਇੱਧਰੋਂ ਸ਼ਿਕਾਰੇ 'ਚ ਉੱਤਰ ਕੇ ਅਤੇ ਆਹ ਦੁਕਾਨਾਂ 'ਚ ਆਇਆ, ਮਾਰਕੀਟ ਬਣੀ ਇੱਥੇ ਡਰਾਈ ਫਰੂਟ ਦੀ ਦੁਕਾਨ ਹੈਗੀ ਹੈ, ਕਹਿੰਦੇ ਵੀ ਇੱਥੇ ਵਧੀਆ ਡਰਾਈ ਫਰੂਟ ਮਿਲਦਾ। ਆਹ ਦੇਖੋ ਅਸੀਂ ਇਸ 'ਚ ਆਏ ਹਾਂ, ਇਹਦੇ ਵਿੱਚ ਚੱਲਦੇ ਅੰਦਰ ਦੁਕਾਨ 'ਚ। ਆਹ ਦੁਕਾਨ ਅੰਦਰ ਕੁਛ ਇੱਦਾਂ ਦੀ ਪੂਰੀ ਮਾਰਕੀਟ, ਇੱਧਰ ਅਖਰੋਟ ਵਗੈਰਾ, ਬਦਾਮ, ਮੂੰਗਫਲੀ, ਇਹ ਮੂੰਗਫਲੀ ਨਹੀਂ ਹੈ, ਅਖਰੋਟ ਪੂਰੇ ਸਾਰੇ ਸਾਰੇ ਅਲੱਗ ਨੇ। ਕੁਛ ਇੱਦਾਂ ਦੇ ਪਦਾਰਥ ਪਏ ਨੇ ਜਿਨ੍ਹਾਂ ਦਾ ਨਾਮ ਵੀ ਨਹੀਂ ਪਤਾ ਸਾਨੂੰ, ਵੈਸੇ ਲਿਖੇ ਹੋਏ ਨੇ, ਰੋਜ਼ਬੈਰੀ, ਕੀਵੀ, ਗੋਲਡਨ ਬੈਰੀ, ਚੈਰੀ, ਕਰਾਉਨਬੈਰੀ, ਸਾਰੇ ਸਾਰੇ ਨਾਮ ਅਲੱਗ ਅਲੱਗ ਲਿਖੇ ਹੋਏ ਨੇ। ਆਹ ਸਭ ਕੁਛ ਖਿਲਾਇਆ ਪਿਆ ਇੱਥੇ, ਬਾਕੀ ਕੁਛ ਆਹ ਡੱਬੇ ਮਿਕਸ ਕਰਵਾਏ ਨੇ, ਇਹਨਾਂ ਦਾ ਸਾਰਾ ਪ੍ਰੋਟੀਨ ਆ, ਪੂਰਾ ਪ੍ਰੋਟੀਨ ਆ। ਬਾਕੀ ਜ਼ਿਆਦਾ ਉਹਨਾਂ ਨੇ ਵੀਡੀਓ ਬਣਾਉਣ ਦਿੱਤੀ ਨਹੀਂ, ਕਹਿੰਦੇ ਜ਼ਿਆਦਾ ਨਾ ਬਣਾਇਓ। ਬਾਕੀ ਆਹ ਦੇਖੋ ਪੂਰਾ ਅੰਦਰ ਚੈਰੀ ਵਗੈਰਾ ਸਭ ਕੁਛ ਪ੍ਰੋਟੀਨ ਲਿਆ, ਆਹ ਵੱਖਰੇ ਤਰ੍ਹਾਂ ਦੇ ਬਦਾਮ ਨੇ। ਚਲੋ ਹੁਣ ਵਾਪਸੀ ਨੂੰ ਨਿਕਲ ਗਏ ਹਾਂ, ਸਮਾਨ ਲਿਆ, ਡਰਾਈ ਫਰੂਟ ਵਗੈਰਾ, ਅਤੇ ਹੁਣ ਸਾਰੀ ਨਾ ਵੈਸੇ ਸੁੰਨਮਸਾਨ ਹੋ ਗਈ, ਮਾਰਕੀਟ ਸਾਰੀ ਬੰਦ ਹੋ ਗਈ, ਸਾਰੇ ਚਲੇ ਗਏ ਆਪਣੇ ਆਪਣੇ ਘਰ ਨੂੰ, ਅਸੀਂ ਵੀ ਜਾ ਰਹੇ ਆਪਣੇ ਘਰ ਨੂੰ। ਹਾਂ ਦੇਖੋ ਸ਼ਿਕਾਰੇ 'ਚੋਂ ਨਿਕਲ ਕੇ ਇੱਥੇ ਪਹੁੰਚ ਗਏ ਮਾਰਕੀਟ 'ਚ, ਪੀਜ਼ਾ ਹੱਟ, ਕਹਿੰਦੇ ਭੁੱਖ ਲੱਗੀ ਹੈ ਮੁੰਡੇ ਨੂੰ, ਇੱਥੇ ਪੀਜ਼ਾ ਖਾਣਾ ਹੈ। ਬਰਗਰ ਕਿੰਗ ਲੱਭ ਰਹੇ ਸੀ, ਮਿਲਿਆ ਨਹੀਂ, ਇੱਥੇ ਖਾ ਕੇ ਅਤੇ ਚੱਲਦੇ ਹਾਂ, ਸਵੇਰੇ ਨਿਕਲਣਾ ਟਾਈਮ ਸਿਰ, ਸਵੇਰੇ 5 ਵਜੇ ਨਿਕਲਣਾ, ਅਸੀਂ ਰਾਤੀ ਤਿਆਰ ਹੋ ਗਏ ਨਾ, ਥੋੜ੍ਹੇ ਲੰਮੇ ਪੈ ਜਾਣਾ। ਨਹੀਂ ਨਹੀਂ ਜੇ ਯਾਰ ਆਪਾਂ ਨਿਕਲ ਸਕਦੇ, ਜੇ ਆਪਾਂ ਪੱਗਾਂ ਹੁਣੇ ਮੰਨ ਲਈਆਂ ਨਾ ਆਪਾਂ ਨਿਕਲ ਸਕਦੇ ਹਾਂ, ਘਰੇ ਥੋੜੀ ਜਾਣਾ, ਹੋਟਲ ਜਾਣਾ। ਹੈਲੋ ਫਾਈਨ, ਅਤੇ ਅੱਗੇ ਜਾ ਰਹੇ ਹਾਂ, ਸਵੇਰੇ ਕਹਿ ਰਿਹਾ ਰੂਮ ਚ ਜਾ ਕੇ।